ਹੈਲੋ, ਮੇਰਾ ਨਾਂ ਚੌਧਰੀ ਰਜਿੰਦਰ ਨਿੱਜਰ ਹੈਗਾ ਤੇ ਮੈਂ ਪੰਡੋਰੀ ਨਿੱਜਰਾਂ ਦਾ ਜੱਟ ਹੈਗਾ ਤੇ ਮੈਂ ਆਪਣੀ ਕਿਤਾਬ ਲਿਖੀ ਕੱਖ ਓਲੇ ਲੱਖ ਤੇ ਉਹਦਾ ਮੈਂ ਰਿਵੀਜ਼ਨ ਕਰ ਰਿਹਾ ਹੈਗਾ। ਇੱਥੇ ਚਾਰ ਯੁੱਗਾਂ ਦਾ ਹੈਗਾ ਤੇ ਉਹ ਦੁਆਪਰ ਯੁੱਗ ਦੇ ਅਖੀਰ ਤੇ ਜਦੋਂ ਪਾਂਡਵ ਜਿੱਤ ਜਾਂਦੇ ਨਾ ਉਦੋਂ ਫਿਰ ਕੀ ਗੱਲ ਹੁੰਦੀ ਹੈਗੀ। ਪਾਂਡਵਾਂ ਦੀ ਜਿੱਤ ਹੋਣ ਉੱਤੇ ਸ਼੍ਰੀ ਕ੍ਰਿਸ਼ਨ ਬਲਦੇਵ ਜੀ ਨੇ ਪਾਂਡਵਾਂ ਨੂੰ ਰਾਜਗੱਦੀ ਤੇ ਬੈਠਣ ਲਈ ਕਿਹਾ ਅਤੇ ਇਹ ਵੀ ਦੱਸਿਆ ਕਿ 35 ਕੁ ਸਾਲਾਂ ਬਾਅਦ ਕਲਯੁਗ ਆਰੰਭ ਹੋਵੇਗਾ ਜਿਸ ਵਿੱਚ ਆਮ ਧਰਮੀ ਲੋਕ ਸਿਰਫ ਸ਼ਰਮਸਾਰ ਹੀ ਹੋਣਗੇ ਅਤੇ ਸੱਚ ਧਰਮ ਦੀ ਆਖਰੀ ਲਿਆਕਤ ਜਾਂ ਪਦ ਵੀ ਲੋਕਾਂ ਵਿੱਚੋਂ ਜਾਂਦੀ ਰਹੇਗੀ। ਸੱਚ ਨਾ ਹੋਣ ਕਰਕੇ ਨਾ ਇਨਸਾਫ ਹੋਵੇਗਾ ਅਤੇ ਲੋਕ ਇੱਕ ਦੂਜੇ ਨੂੰ ਠੱਗਣਗੇ ਜਿਵੇਂ ਕਿ ਅੱਜ ਕੱਲ੍ਹ ਆਮ ਹੈ। ਸੱਚ ਧਰਮ ਦੀ ਰੋਸ਼ਨੀ ਹੋਣ ਕਰਕੇ ਕਲਯੁਗ ਵਿੱਚ ਧਰਮ ਦਾ ਕਹਿਤ ਅਤੇ ਅੰਧੇਰਾ ਹੁੰਦਾ ਹੈ। ਹੁਣ ਪਾਂਡਵ ਮੂਰਖ ਹੋਣ ਕਰਕੇ ਉਹਨਾਂ ਨੂੰ ਕਲਯੁਗ ਦੀ ਸਮਝ ਨਾ ਪਈ ਅਤੇ ਸ਼੍ਰੀ ਕ੍ਰਿਸ਼ਨ ਬਲਦੇਵ ਜੀ ਨੇ ਪਾਂਡਵਾਂ ਨੂੰ ਕਲਯੁਗ ਬਾਰੇ ਸਮਝਾਉਣ ਲਈ ਉਹਨਾਂ ਨੂੰ ਕਿਹਾ ਕਿ ਅੱਜ ਰਾਤ ਨੂੰ ਜਿਹੜੇ ਸੁਪਨੇ ਆਉਣਗੇ ਉਹ ਤੁਸਾਂ ਨੇ ਮੈਨੂੰ ਕੱਲ੍ਹ ਦੱਸਣਾ। ਪਹਿਲੇ ਸੁਪਨੇ 'ਚ ਪਾਂਡਵਾਂ ਨੂੰ ਇਹ ਦਰਸਾਇਆ ਕਿ ਇੱਕ ਧੌਲੇ ਹੰਸ ਦੇ ਪਰਾਂ ਉੱਤੇ ਲਿਖੇ ਤਾਂ ਹੋਏ ਨੇ ਵੇਦ ਮੰਤਰ ਪਰ ਉਹ ਖਾ ਰਿਹਾ ਹੈ ਮੁਰਦਾ ਆਦਮੀ। ਇਸ ਦਾ ਹੱਲ ਸ਼੍ਰੀ ਕ੍ਰਿਸ਼ਨ ਬਲਦੇਵ ਜੀ ਨੇ ਇਹ ਦੱਸਿਆ ਕਿ ਬ੍ਰਾਹਮਣ ਵਰਨ ਦੇ ਧਾਰਮਿਕ ਆਗੂ ਧੌਲੇ ਹੰਸ ਜਿਹੜੇ ਕਿ ਰਾਮ ਦੇ ਨਾਮ ਦੇ ਚਿੱਟੇ ਮੋਤੀ ਖਾਂਦੇ ਹਨ ਕਲਯੁਗ ਵਿੱਚ ਪਖੰਡੀ ਮਕਾਰ ਬਣ ਕੇ ਮਾਖਿਓ ਮਿੱਠਾ ਕੂੜ ਬੋਲ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਮੂਰਖ ਲੋਕਾਂ ਨੂੰ ਮਰਵਾਉਣਗੇ ਜਿਹੜਾ ਕਿ ਤੁਸੀਂ ਹੁਣ ਇੰਡੀਆ ਲੈਬਨਾਨ ਇਰਾਨ ਆਦਿ ਦੇਸ਼ਾਂ ਵਿੱਚ ਆਮ ਦੇਖਦੇ ਹੋ ਅਤੇ ਇਸ ਨਾਲੋਂ ਕਿਤੇ ਵਧੀਕ ਹੋਰ 3-4 ਸਾਲਾਂ ਤੱਕ ਦੇਖੋਗੇ। ਇਸ ਬਾਰੇ ਪੂਰਾ ਹੱਜ ਦੇ ਵਿੱਚ ਦੱਸਿਆ ਜਾਵੇਗਾ। ਇਸ ਬਾਰੇ ਤੁੱਕ ਹੈ ਗੁਰਪੀਰ ਹਮ ਤਾਂ ਭਰੇ ਜਾਂ ਮੁਰਦਾਰ ਨ ਖਾਏ। ਮੁਰਦਾਰ ਤੇ ਕੂੜ ਬੋਲਣਾ ਇੱਕ ਬਰਾਬਰ ਹੈਗਾ ਕਿ ਕੂੜ ਜਿਹੜਾ ਹੈਗਾ ਉਹ ਲੋਕਾਂ ਨੂੰ ਮਰਾਉਂਦਾ ਹੈਗਾ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਭੂੜ ਜਿੱਦਾਂ 1984 'ਚ ਭੂੜ ਡੋਬੇ ਨੇ ਭਾਵ ਕਿ ਬ੍ਰਾਹਮਣ ਵਰਨ ਦੇ ਲੋਕ ਅਗਿਆਨਤਾ ਅਤੇ ਮਾਇਆ ਨੂੰ ਮੁੱਖ ਰੱਖਦੇ ਹੋਏ ਮੱਕਾਰੀ ਵਿੱਚ ਮਾਖਿਓ ਮਿੱਠੇ ਕੂੜ ਦੇ ਪ੍ਰਚਾਰ ਧਾਰਮਿਕ ਸਥਾਨਾਂ ਉੱਤੇ ਆਮ ਕਰਨਗੇ ਅਤੇ ਮਨ ਦੇ ਅੰਨੇ ਮੂਰਖ ਲੋਕ ਉਹਨਾਂ ਮੁਖੀ ਕੁੜਿਆਰਾਂ ਦੇ ਪਿੱਛੇ ਲੱਗ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਮਰਨਗੇ। ਪਿੱਛੇ ਅੰਨਾ ਲੱਗਦਾ ਹੈਗਾ ਅਤੇ ਇਸ ਕਰਕੇ ਜੇ ਉਹਨਾਂ ਦਾ ਗਾਈਡ ਵੀ ਅੰਨਾ ਹੈਗਾ ਅਤੇ ਨਾਲ ਅੰਨਿਆਂ ਨੂੰ ਇਹ ਖੂਹ 'ਚ ਸਿੱਟਦਾ ਹੈਗਾ ਉਹ। ਦੂਸਰੇ ਸੁਪਨੇ ਵਿੱਚ ਪਾਂਡਵਾਂ ਨੂੰ ਇਹ ਦਰਸਾਇਆ ਕਿ ਗਾਂ ਆਪਣੇ ਹੀ ਵੱਛੇ ਨੂੰ ਚੁੰਘ ਰਹੀ ਹੈ। ਇਸ ਦੇ ਬਾਰੇ ਸ਼੍ਰੀ ਕ੍ਰਿਸ਼ਨ ਬਲਦੇਵ ਜੀ ਨੇ ਕਿ ਇਹ ਦੱਸਿਆ ਕਿ ਖਸ਼ਤਰੀ ਵਰਨ ਦੇ ਅਫਸਰ ਜਿਹੜੇ ਕਿ ਸੱਚੇ ਸੰਤੋਖੀ ਅਤੇ ਸਿਆਣੇ ਲੋਕ ਹੋਣੇ ਚਾਹੀਦੇ ਨੇ ਪਰ ਉਹ ਬੇਈਮਾਨ ਅਤੇ ਲੋਭੀ ਹੋਣ ਕਾਰਨ ਪਰਜਾ ਦਾ ਰਿਸ਼ਵਤਖੋਰੀ ਨਾਲ ਖੂਨ ਪੀਣਗੇ। ਤੁੱਕ ਹੈ ਕਲ ਕਾਤੀ ਛੁਰੀ ਰਾਜੇ ਕਸਾਈ ਧਰਮ ਪੰਖ ਕਰ ਉਡੇ ਉਡਾਰਿਓ ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀਂ ਕਹਿ ਚੜਿਆ। ਕੂੜ ਜਿਹੜਾ ਹੈਗਾ ਇਹ ਅਮਾਵਸ ਹੈਗਾ ਜਿੱਦਾਂ ਧੁੰਦ ਪੈਂਦੀ ਹੈਗੀ ਨਾ ਇੱਦਾਂ
ਤੇ ਜਦੋਂ ਸੂਰਜ ਨਿਕਲਦਾ ਹੈਗਾ ਧੁੰਦ ਨੂੰ ਫਿਰ ਚੱਕ ਦਿੰਦਾ ਹੈਗਾ। ਸੂਰਜ ਹੈਗਾ ਅਕਾਲ ਪੁਰਖ ਦਾ ਨਾਂ ਬਾਣੀ, ਉਹ ਬਾਲੇ ਵਿਕੋਨੀ ਵਿਆਕਲ ਮਤਲਬ ਹੋਈ ਅਧੇਰੇ ਅਧੇਰੇ ਰਾਹ ਨਾ ਕੋਈ, ਵੀ ਹੁਣ ਅੰਧਾ ਵਿੱਚ ਰਾਹ 'ਚ ਕੋਈ ਰਾਹ ਨਹੀਂ ਮਿਲਦਾ। ਵਿੱਚ ਹੋਮੇ ਕਰ ਦੁਖੇ ਦੁੱਖ ਰੋਈ, ਕਹੋ ਨਾਨਕ ਕਿਨ ਵਿਦ ਗਤ ਹੋਈ। ਹੋਮੇ 'ਚ ਜਿੰਨੇ ਚਿਰ ਹੈਗੇ ਆ ਤੁਹਾਨੂੰ ਸੁਰਤੀ ਨਹੀਂ ਆਉਂਦੀ, ਅਤੇ ਤੁਸੀਂ ਆਪਣੀ ਇੱਕ ਦੂਜੇ ਨਾਲ ਲੜਦੇ ਹਾਂ ਅਤੇ ਆਪਣੀ ਤੁਹਾਡੀ ਗਤ ਨਹੀਂ ਹੁੰਦੀ, ਯਾਨੀ ਕਿ ਉਹ ਇੱਕ ਦੂਜੇ ਨੂੰ ਮਾਰਦੇ ਆ ਤੁਸੀਂ। ਅਤੇ ਇਹ ਜਿਹੜਾ ਹੈਗਾ ਛੋਟੇ ਛੋਟੇ ਪਾਉਣਾ ਇਹਨੂੰ ਤਾਂ ਕਿ ਤੁਸੀਂ ਸਮਝ ਜਾਓ। ਅਤੇ ਇਹ ਕਲਯੁੱਗ ਜਿਹੜਾ ਹੈਗਾ ਇਹਦੇ 'ਚ ਜਿਹੜਾ ਹੈਗਾ ਇਹਦੇ 'ਚ ਸੱਚ ਲੋਕ ਨਹੀਂ ਬੋਲਦੇ, ਅਤੇ ਜਿੱਥੇ ਇਨਸਾਫ ਨਹੀਂ ਹੁੰਦਾ ਉੱਥੇ ਫਿਰ ਚੈਨ ਵੀ ਨਹੀਂ ਹੁੰਦਾ, ਅਮਨ ਚੈਨ ਵੀ ਨਹੀਂ ਹੁੰਦਾ। ਇਹਦੇ ਨਾਲੋਂ ਜੇ ਤੁਸੀਂ ਉੱਧਰ ਦੇਖੋ ਸਾਊਥ ਇੰਡੀਆ 'ਚ, ਉੱਥੇ ਲੋਕਾਂ ਨੂੰ ਸ਼ਰਮ ਹੈਗੀ, ਜਿੱਥੇ ਸ਼ਰਮ ਹੈਗੀ ਉੱਥੇ ਧਰਮ ਹੈਗਾ। ਉੱਥੇ ਦੇ ਲੋਕਾਂ ਦੇ ਨਾਂ ਵਿੱਚ ਉਹਦਾ ਮੁੰਡੇ ਦਾ ਨਾਂ, ਉਹਦੇ ਪੇ ਦਾ ਨਾਂ, ਉਹਦੇ ਪਿੰਡ ਦਾ ਨਾਂ, ਅਤੇ ਉਹਦਾ ਫਿਰ ਹੁੰਦਾ ਗੋਤ ਪਿੱਛੇ ਲਿਖਿਆ, ਚਾਰ ਹੁੰਦੇ ਨੇ। ਮੁੰਡੇ ਦੇ ਨਾਂ ਤੋਂ ਵੀ ਪਤਾ ਲੱਗ ਜਾਂਦਾ ਵੀ ਇਹ ਫਲਾਨੀ ਪਿੰਡ ਦਾ ਰਹਿਣ ਵਾਲਾ ਅਤੇ ਫਲਾਨੀ ਜਗ੍ਹਾ। ਜੇ ਕੋਈ ਰਿਸ਼ਵਤ ਲਏਗਾ ਉਹ ਤਾਂ ਲੋਕ ਉਹਦੇ ਪਿਓ ਨੂੰ ਜਾ ਕੇ ਦੱਸਣ ਕਿ ਤੇਰੇ ਪਿਓ ਨੇ ਰਿਸ਼ਵਤ ਲਈ ਹੈਗੀ, ਤੇਰੇ ਮੁੰਡੇ ਨੇ ਰਿਸ਼ਵਤ ਲਈ ਹੈਗੀ। ਤਾਂ ਉਹ ਫਿਰ ਸ਼ਰਮ ਵਿੱਚ ਉਹਨੂੰ ਸ਼ਰਮ ਦਿਲਵਾਏਗਾ ਕਿ ਕਿਉਂ ਕੀ ਕੀਤਾ ਤੂੰ ਕੰਮ। ਉਹ ਲੋਕ ਜਿਹੜੇ ਜਲਦੀ ਗਰੀਬ ਹੈਗੇ ਨੇ ਸਾਊਥ ਇੰਡੀਆ ਦੇ, ਪਰ ਉਹ ਹੱਕ ਹਲਾਲ ਦੀ ਕਮਾਈ ਖਾਣ ਵਾਲੇ ਨੇ। ਅਤੇ ਪੰਜਾਬ ਦੇ ਜਿਹੜੇ ਲੋਕ ਹੈਗੇ ਨੇ ਇਹ ਤਾਂ ਫਿੱਟੇ ਹੋਏ ਨੇ, ਨਾਲ ਪੈਸੇ ਵੀ ਇਹਨਾਂ ਕੋਲ ਜ਼ਿਆਦਾ ਹੈਗੇ ਨੇ, ਅਤੇ ਉਹ ਹੰਕਾਰੇ ਫਿਰਦੇ ਨੇ। ਓਕੇ।